आजो तुसी भी किधर चल गए जी? की गल होई जीजा जी? यो या यो गया ओए होना किया मंजा टूटा डाया तुही मंजा ते नवा या अच्छा ताडे घर मेनु पता नहीं नवे पुराने दा ओ टूटा मंजा जा मंजा नवा लिया के डा दे ओ कहदे अपना तो नहीं टूटा अपनी पूरी इज्जत है डा मंजा उठ के डाइए की कमल के दया पर आ बापू लिया अभी काका मंजा लिया मंजा बदल दे चल पर डा दे एदा मंजा मेरदा दूर डायो दूर कर देने आ फड़ कर देता ही दूर मैं आप दूर डोना चाहना है तुम मेनू लगदा घराड़े बड़े मारदा सोना चुप करके जाओ चल सो जाओ सो जा चल सो जाओ जाओ नजारे लो प्रौने दे सिर ते पहरेदार के प्रौने गा दे मजे लो एक इने कुंभ करना पिया ਐਵੇਂ ਨਹੀਂ ਨੰਬਰਦਾਰੀ ਲਈ ਤੂੰ ਕਿਹੜੀ ਵੋਟਾਂ ਨਾਲ ਲਈ ਜਿੱਦਾਂ ਮਰਜ਼ੀ ਲਈ ਤਾਂ ਹੈਗੀ ਨਾ ਪਰ ਸਾਨੂੰ ਪੁੱਛ ਸਰਪੰਚੀ ਕਿੰਨੀ ਔਖੀ ਲਈ ਆ ਕਿੰਨੀ ਕੁ ਔਖੀ ਲਈ ਆ ਵੋਟਾਂ ਨਾਲ ਲਈ ਆ ਉਹ ਤਾਂ ਮੈਨੂੰ ਪਤਾ ਹੀ ਆ ਵੋਟਾਂ ਨਾਲ ਲਈ ਦੀ ਆ ਓਏ ਫੁਫਰੋ ਤੈਨੂੰ ਬੋਲਣਾ ਨਹੀਂ ਹੁੰਦਾ ਮੈਂ ਇੰਦਾ ਹੀ ਬੋਲਦਾ ਉਹ ਤੈਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ ਤੁਹਾਡੇ ਤੋਂ ਤਾਂ ਘੱਟ ਹੀ ਬੋਲਦਾ ਜਦੋਂ ਦੇ ਤੁਸੀਂ ਆਏ ਕੁਕਰਾਂ ਨੂੰ ਕੁਰਕੁਰ ਲਾਈ ਆ ਨਾ ਆਪ ਸੋਨਾ ਨਾ ਕਿਸੇ ਨੂੰ ਸੋਣ ਦੇਣਾ ਉਹ ਮਿਹਨਤ ਭਜਾ ਇਹਨੂੰ ਕਿਤਾ ਬੇਇੱਜ਼ਤੀ ਕਰੀ ਜਾਂਦਾ ਓਏ ਨਾਠਾ ਤੋਂ ਓਏ ਗੁਰਵਾ ਕੇ ਸ਼ੇਰ ਪੜਨਾ ਸਾਰਾ ਟੱਬਰੀ ਭੱਜ ਉੱਠੇ ਜੇ ਕਮਾਲ ਦੀ ਗੱਲ ਆ ਉਹ ਗੱਲ ਸੁਣ ਕਾਕਾ ਨਹੀਂ ਚਾਚਾ ਉਹ ਡਰਨਾ ਮੇਰੀ ਗੱਲ ਸੁਣ ਬਹੁਤ ਵਧੀਆ ਕੀਤਾ ਤੂੰ ਸਾਡੇ ਪ੍ਰਾਹੁਣਿਆਂ ਦੀ ਬੇਇੱਜ਼ਤੀ ਕੀਤੀ ਆ ਜਲਦੀ ਚੱਲ ਜਾਣਗੇ ਤੇ ਸ਼ਾਮਾਂ ਨੂੰ ਫੇਰ ਆਉਣਾ ਤੂੰ ਠੀਕ ਹੈ ਤੈਨੂੰ ਚੀਜੀ ਦਵਾਂਗੇ ਚੀਜੀ ਸੱਚੀ ਚਾਚਾ ਕਾ ਆ ਵੇ ਕੋੜੇ ਕੋੜੇ ਬੂਟੇ ਵੇਖੋ ਵੇਖਿਆ ਝੋਨਾ ਇਹ ਬਾਪੂ ਕਿਹੜੇ ਕਿਹੜੇ ਕਿਹਦੇ ਇਹ ਝੋਨਾ ਕੋਈ ਤੇਰਾ ਉਹ ਵੇ ਗੰਦ ਨਾ ਭਰਿਆ ਪਿਆ ਸਾਡੇ ਬੂਟੇ ਵੇਖੀ ਐੜੇੜੇ ਰੁਕ ਰੁਕ ਦੇ ਓਏ ਕੀ ਬੂਟੇ ਆ ਸਾਡੇ ਬੂਟੇ ਵੇਖੀ ਦੁਗਣੇ ਤਿਗਣੇ ਐੜੇ ਐੜੇ ਕਿਹੜੇ ਕਿਹੜੇ ਐੜੇ ਐੜੇ ਹਾਂ ਐਤਕੀ ਤਾਂ ਲੱਗਦਾ ਜੱਫੇ ਚ ਪਾ ਪਾ ਕੇ ਵੱਢਣੇ ਪੈਣੇ ਆ ਤੇਰਾ ਭੁਲੇਖਾ ਹੀ ਫਿਰ ਤੂੰ ਝੋਨਾ ਨੀ ਲਾਇਆ ਤੇ ਬੂਝੇ ਲਾ ਬੈਠਾ ਈ ਕੱਢ ਲਈ ਝਾੜ ਦਾ ਐਡੇ ਬੂਝੇ ਹੁੰਦੇ ਈ ਮੈਂ ਤੇ ਝੋਨਾ ਹੀ ਲਾਇਆ ਸੀ ਭਰਾ ਆ ਜਾ ਫਿਰ ਹੁਣ ਤੂੰ ਦੀ ਵੀ ਹੱਦ ਹੁੰਦੀ ਆ ਕਹਿੰਦੇ ਇਹ ਤਾਂ ਇੱਥੇ ਸੁੱਤਾ ਵਾ ਇਹਨਾਂ ਦੇ ਪ੍ਰਾਹੁਣੇ ਨੇ ਸਾਡੀ ਨੀਂਦ ਹਰਾਮ ਕੀਤੀ ਪਈ ਆ ਵੀਰੇ ਮੈਨੂੰ ਲੱਗਦਾ ਵੀ ਆਪਣੇ ਪ੍ਰਾਹੁਣੇ ਤਾਂ ਦੁਖੀ ਆ ਬੰਦਾ ਦੁਖੀ ਕੀਤਾ ਪਿਆ ਓਏ ਬੇਅੰਤ ਓਏ ਬੇਅੰਤ ਓਏ ਬੇਅੰਤ ਕੀ ਹੋਇਆ ਤੈਨੂੰ ਤੁਹਾਡੇ ਪ੍ਰਾਹੁਣਿਆਂ ਨੇ ਕੱਲ੍ਹ ਦੀ ਸਾਡੀ ਨੀਂਦ ਹਰਾਮ ਕੀਤੀ ਪਈ ਆ ਤੂੰ ਆਪ ਇੱਥੇ ਸੁੱਤਾ ਪਿਆ ਆ ਉਹਨਾਂ ਨਾਲ ਸਾਰੀ ਰਾਤ ਅਸੀਂ ਜਾ ਕੇ ਕੱਢੀ ਹੈ ਜੇ ਨਹੀਂ ਗੱਲ ਬਣਦੀ ਦੱਸ ਦੇ ਸਾਨੂੰ ਬੋਲ ਹੁਣ ਕੁਝ ਬੋਲਦਾ ਕਿਉਂ ਨਹੀਂ ਆ ਬਣਦੀ ਗੱਲ ਕਿ ਅਸੀਂ ਸਿੱਧੇ ਕਰੀਏ ਉਹਨਾਂ ਨੂੰ ਦੱਸ ਦੇ ਨਹੀਂ ਨਹੀਂ ਵੀਰੇ ਸਾਡੇ ਪ੍ਰਾਹੁਣਿਆਂ ਨੂੰ ਨਹੀਂ ਕੁਛ ਕਹਿਣਾ ਮੈਂ ਕਹਿੰਦਾ ਤੇਰਾ ਟੱਬਰ ਇਹਨਾਂ ਅਕਲਮੰਦ ਆ ਤੈਨੂੰ ਹੀ ਨਹੀਂ ਅਕਲਿਆ ਕਿੱਦਾਂ ਦੇ ਪ੍ਰਾਹੁਣੇ ਲੱਭੇ ਤੁਸੀਂ ਹੱਦ ਹੁੰਦੀ ਆ ਯਾਰ ਸਾਡੇ ਹੀ ਪ੍ਰਾਹੁਣੇ ਆਉਂਦੇ ਆ ਵੀਰੇ ਸਾਡੇ ਪ੍ਰਾਹੁਣੇ ਆ ਇੱਜ਼ਤ ਮਾਨਤਾ ਰੱਖਣਾ ਹੀ ਪੈਣਾ ਸਾਡੇ ਪ੍ਰਾਹੁਣੇ ਨਹੀਂ ਆਉਂਦੇ ਐਦਾਂ ਕੋਈ ਖਫਗਾਨਾ ਕਰਦਾ ਆ ਸਾਰਾ ਘਰ ਸਿਰ ਤੇ ਚੱਕਿਆ ਆਂਢ ਗਵਾਂਢ ਜੀਣਾ ਆਰਾਮ ਕੀਤਾ ਪਿਆ ਉਹਨਾਂ ਨੇ ਇੰਨਾ ਰੋਣਾ ਵੀਰੇ ਮੈਂ ਗਲਤੀ ਮੰਨਦਾ ਤੁਹਾਡੇ ਤੋਂ ਮਾਫ ਕਰ ਦੋ ਤੂੰ ਸਾਡਾ ਵੀਰ ਆ ਤੈਨੂੰ ਤਾਂ ਕਰਕੇ ਕਹਿਣ ਆਏ ਆ ਸਮਝਾ ਲਈ ਉਹਨਾਂ ਨੂੰ ਠੀਕ ਹੈ ਵੀਰੇ ਬਾਰ ਬਾਰ ਨਹੀਂ ਕੋਈ ਸੁਣਨਾ ਹੁੰਦਾ ਅੱਜ ਅਸੀਂ ਦੋ ਆਏ ਆ ਕੱਲ ਨੂੰ ਹੋਰ ਆ ਕੇ ਕੋਈ ਜੁੱਤੀ ਫਿਰੂ ਫੇਰ ਨਾ ਸਾਨੂੰ ਕਹੀਂ ਸੋਰੀ ਵੀਰੇ ਖਿਆਲ ਰੱਖੀ ਓਏ ਆਪਣੀ ਪਿੰਡ 'ਚ ਇੰਨੀ ਚੱਲਦੀ ਆ ਇੰਨੀ ਚੱਲਦੀ ਆ ਉਹ ਸਾਨੂੰ ਨਹੀਂ ਪਤਾ ਕਿੰਨੀ ਕੁ ਚੱਲਦੀ ਆ ਕੋਈ ਗੱਲ ਤੁਹਾਡੀ ਕਾਹਦੀ ਚੱਲਦੀ ਆ ਜੇ ਤੁਹਾਨੂੰ ਆਪ ਨੂੰ ਨਹੀਂ ਪਤਾ ਓ ਲੈ ਉਹ ਫੇਰ ਆ ਗਈ ਨਾ ਬੋਲੀ ਫੁੱਫੜ ਤੈਨੂੰ ਕਹਿੰਦੇ ਉਹ ਕੀ ਗੱਲ ਮੂੰਹ ਜ਼ਬਾਨ ਨਹੀਂ ਹੈਗੀ ਉਹ ਤੂੰ ਸਾਡੀ ਫੇਰ ਬੇਇੱਜ਼ਤੀ ਕਰਨ ਆ ਗਿਆ ਉਹ ਤੇਰੇ ਜੁੱਤੀਆਂ ਬੜੀਆਂ ਵੱਜਣੀਆਂ ਸੀ ਉਹ ਫੁੱਫੜਾ ਬਹਿ ਜਾ ਮੇਰਾ ਡੈਡੀ ਥਾਣੇਦਾਰ ਆ ਚਿੱਤਰਾਂ ਦੇ ਪੜਨ ਵਾਂ ਡੈਡੀ ਕੋ ਫਿਰ ਤੁਸੀਂ ਹੱਥ ਜੋੜ ਦੇ ਫਿਰਨਾ ਵੱਡੇ ਪਰੋਣੇ ਤੁਸੀਂ ਓ ਜੰਤ ਉਹ ਫੇਰ ਬੇਇੱਜ਼ਤੀ ਕਰਨ ਆ ਗਿਆ ਸਾਡੀ ਫੇਰ ਆ ਗਿਆ ਤੂੰ ਚੱਲ ਹਟ ਹਟ ਹਟ
हद हो गई यार, एक दिन होया दो दिन होया। कमाल दी गल है यार, यार मेनू आप भी चलाउंदे आ। ओ मेनू भी लगदा ही ओ कमाल हो गई नाल ही। वेख भाई बेअंत ऐतकी साडी ओहो जी हैरानी होई। ओ मेनू सहुरियां दे घर आ के ओहो जी खुशी नहीं मिली। जिदे की कमी रह गई साडी सेवा च यार। कमी कमी दी गल कर जाई यार, कमियां कमियां की कमी दसा दे। ओए जा जा के ठंडा पानी लै के आ। मैं की लभदा रूह कमी गे। अगली बार वेखी किदां अगे पिछे भजदा फिरदा। बेबे ओ जीजे कहंदे फेर नहीं सेवा होई साडी। कोई नहीं पुत, जवाई कहंदे हुंदे आ, अगली बार कर दांगे इना दी सेवा चंगी। आ जा बेंत जत्ते जाना बह ही जाना, मरी जंदे आ। जा फिर वेख की कहंदे ने। चल वीरे रुक तू, असी जाने आ, उना नु वेखदे आ की कहंदे आ। आपा ही इस बारे गल करदे आ, ठीक है? तू ना जा, इत्थे बह जा। आ जा भैणे। बेबे इना को नहीं कुछ होना, मैं ही जानी आ जरा। तू ना कुछ कही पिए ठीक आ। किधर आन दियां ए, ते अपने वालियां ही ओए। होया खलोया मैं मार देना चाजना वेख ला। ओए बड़ियां परियां बनियां होनियां, की गल आ? तेनू परियां दे दियां, मेनू गुस्से दे दियां। हैगी आ एक, इधरों निकल आई। जिस दिन दे तुसी आए हो ना, उस दिन दा ना तुसी मेरे भरा नूं बैठन दिता, ना मेरी मां नूं, ना मेरे प्यो नूं। शर्म करो कुछ। ओ फिर की होया, अहीं जवाई पाई आ, ओ छे महीने ते आउणा हुंदा। छोटी तू बोल ना, असी खड़े आ ना। दीदी अज मेरे दिल जो भी है ना मेनू कहन दियो। जीजा जी कल नू थोड़े घर भी तिया होनिया ने, थोड़े घर भी जवाई होनी ने। जी कल नू ओ थोड़े नाल दगन ते थोड़े दिल ते की बीतूगी। अज तुसी मेरे बेबे बापू नू इन्ना तंग किता है ना, ताही साडे देश तो ज्यादा भ्रूण हत्या हो रही है। तुहाडे वर्गे इसे तरह धीआं नू तंग परेशान करदे रहे तां की बनूगा इस दुनिया दा। जीजा जी तुहाडे अगे हथ जोड़ के बेनती है, ते धीआं वाले नू इन्ना नीवा ना समझो। ओ बस करो, इस तों अगे ना कुछ बोलो। ਸਾਡੀਆਂ ਅੱਖਾਂ ਹੀ ਖੋਲ ਦਿੱਤੀਆਂ ਉਹਨਾਂ ਸਵੇਰੇ। ਆਪਾਂ ਤਿਆਰੀ ਕਰੀਏ ਆਪਣੇ ਘਰਾਂ ਨੂੰ ਜਾਣ। ਚਲੋ ਜਾਓ ਤੁਸੀਂ ਹੁਣ। ਸੋਵਾਂ ਆਰਾਮ ਨਾਲ। ਤੁਸੀਂ ਨਹੀਂ ਸੋਣਾ, ਹੁਣ ਨਹੀਂ ਤੁਹਾਨੂੰ ਤੰਗ ਕਰਦੇ। ਹੁਣ ਨਹੀਂ ਤੰਗ ਕਰਦੇ, ਸੋਵਾਂ ਆਰਾਮ ਨਾਲ। ਉਹ ਪੋਤੀ ਆ ਜਵਾਈ, ਸੋਵਾਂ ਹੁਣ। ਓਏ ਬੂਟਿਆ ਆ ਦੱਸ, ਮੇਰੀ ਤਾਂ ਸਾਰੀ ਲੈ ਗਈ। ਲੈਣੀ ਆ, ਗੱਲਾਂ ਹੀ ਕਿੱਦਾਂ ਦੀਆਂ ਹੋ ਗਈਆਂ। ਓਏ ਬੂਟਿਆ ਦੱਸ, ਕੁੜੀ ਤਾਂ ਨਿਆਣੀ ਸੀ ਪਰ ਗੱਲ ਇੰਨੀ ਸਿਆਣੀ ਕਰ ਗਈ, ਇੱਥੇ ਲੱਗੀ ਆ। ਉਹ ਮੇਰੇ ਵੀ ਇੱਥੇ ਲੱਗੀ ਆ ਇੱਥੇ। ਓਏ ਕੁੱਕੂ ਤੇਰਾ ਬੇੜਾ ਹੀ ਬਹਿ ਜੇ। ਕਿਉਂ ਯਾਰ ਤੂੰ ਕਦੀ ਕਹਿੰਦਾ ਤੇਲ ਚੋ, ਮੈਂ ਤਾਂ ਲੰਘਣਾ। ਅੰਗਰੇਜ਼ੀ ਦਾਰੂ ਚਾਹੀਦੀ ਆ, ਮੁਰਗਾ ਚਾਹੀਦਾ ਮੈਨੂੰ, ਉਹ ਚਾਹੀਦਾ ਜੇ ਚਾਹੀਦਾ। ਓਏ ਕਿੱਦਾਂ ਤੰਗ ਕਰਦਾ ਤੂੰ ਯਾਰ। ਜੇ ਮੈਂ ਤੰਗ ਕਰਦਾ ਤੂੰ ਕਿਹੜੀ ਘੱਟ ਕਰਦਾ ਥਾਂ। ਕਿਤੇ ਮੰਜਾ ਇੱਥੇ ਲਿਆਓ, ਕਿਤੇ ਉੱਥੇ ਲਿਆਓ, ਕਿਤੇ ਤੁਹਾਡਾ ਮੰਜਾ ਟੁੱਟਾ, ਕਿਤੇ ਚਾਦਰ ਵਸਾਓ। ਤੂੰ ਕਿਹੜੀ ਘੱਟ ਕੀਤੀ ਯਾਰ, ਸਾਰੀ ਸਾਰੀ ਰਾਤ ਸੌਣ ਨਹੀਂ ਦਿੰਦਾ। ਮੈਂ ਤੇਰੇ ਸਿਰ ਚੜ੍ਹ ਕੇ ਕਰਦਾ ਹਾਂ। ਜਦੋਂ ਮੈਂ ਉਹਨਾਂ ਤੇਰਾ ਮੰਜਾ ਪੱਖੇ ਅੱਗੇ ਹੁੰਦਾ ਸੀ, ਉਹ ਤੈਨੂੰ ਚਾਦਰਾਂ ਨਵੀਆਂ ਵਛਾਈਆਂ ਹੁੰਦੀਆਂ ਸੀ, ਮੈਂ ਤਾਂ ਕਰਕੇ ਕਰਦਾ ਹਾਂ। ਮੰਮੀ ਤੇਰੇ ਸਿਰ ਚੜ੍ਹ ਕੇ ਅੰਗਰੇਜ਼ੀ ਮੰਗਦਾ ਹਾਂ, ਜੇ ਤੂੰ ਆਰਡਰ ਦਿੰਦਾ ਦੇਸੀ ਲੈ ਕਿਤੇ ਉਹ ਲੈ ਆਓ।
मेरी गल सुन, मैं सस्ती ना सारा तू ना सार लेना अंग्रेजी ले यार। बड़ा तंग किया बड़ा तंग, इन्ना करना नहीं चाहिए यार। वैसे गलती तो अपनी है, जे आपां नूं उन्हां ने पुत बना लिया ना साडा भी फर्ज बनता वा आपां भी भरा बन के रहिए। और जे आपां भरा बन गए ना वो फिर तो पानी पी के गुजारा कर लांगे। इधर तुर पे सिर सिर तैयार हो के बस बेबे चलिए घर नूं हुण। पुत की गल आ? ओ कुछ नहीं होया बापू, ओ असीं बापू तुहानूं बहुत तंग कीता। ओ बापू जी बर्दाश्त दी भी कोई हद हुंदी है, ਤੁਸੀਂ ਜਿੰਨਾ ਸਾਨੂੰ ਬਰਦਾਸ਼ਤ ਕੀਤਾ ਨਾ, ਅਸੀਂ ਇੰਨੀਆਂ ਡਿਮਾਂਡਾਂ ਤੁਹਾਡੇ ਅੱਗੇ ਰੱਖੀਆਂ ਨਾ, ਆਹ ਲਿਆ ਕੇ ਦਿਓ ਵੋ ਲਿਆ ਕੇ ਦਿਓ, ਸਾਡੀਆਂ ਸਾਰੀਆਂ ਡਿਮਾਂਡਾਂ ਤੁਸੀਂ ਪੂਰੀਆਂ ਕਰ ਦਿਓ। ਉਹ ਸਾਨੂੰ ਨਾ ਅਕਲ ਆ ਗਈ ਆ। ਕੋਈ ਨਹੀਂ ਪੁੱਤ, ਅਸੀਂ ਤੇ ਧੀਆਂ ਦੇ ਮਾਪੇ ਹਾਂ ਤੇ ਸਾਡਾ ਤੇ ਫਰਜ਼ ਬਣਦਾ ਆ ਆਪਣੇ ਜਵਾਈਆਂ ਦੀ ਸੇਵਾ ਕਰਨਾ। ਬਸ ਮਾਤਾ ਅੱਜ ਤੋਂ ਤੁਸੀਂ ਸਾਨੂੰ ਆਪਣੇ ਪੁੱਤ ਹੀ ਸਮਝੋ। ਪੁੱਤ ਅਸੀਂ ਤੇ ਤੁਹਾਨੂੰ ਪੁੱਤ ਹੀ ਸਮਝਦੇ ਹਾਂ, ਜਵਾਈ ਤੇ ਅਸੀਂ ਤੁਹਾਨੂੰ ਕਦੇ ਸਮਝਿਆ ਹੀ ਨਹੀਂ। ਪਰ ਅਸੀਂ ਨਹੀਂ ਨਾ ਤੁਹਾਨੂੰ ਕਦੀ ਮਾਪੇ ਸਮਝਿਆ। ਕੋਈ ਨਹੀਂ ਬੱਚਿਓ, ਬੱਚਿਆਂ ਕੋਲ ਗਲਤੀਆਂ ਹੁੰਦੀਆਂ ਆ ਤੇ ਮਾਂ ਪਿਓ ਦਾ ਫਰਜ਼ ਹੁੰਦਾ ਹੈ ਬੱਚਿਆਂ ਨੂੰ ਮਾਫ਼ ਕਰਕੇ ਗੱਲ ਨਾਲ ਲਾਉਣਾ। ਬਸ ਮਾਤਾ ਅੱਜ ਸਾਨੂੰ ਸਮਝ ਆ ਗਈ, ਜਦ ਮਾਪੇ ਆਪਣੀ ਧੀ ਦੇ ਦਿੰਦੇ ਨਾ ਤੇ ਪਿੱਛੇ ਕੁਝ ਨਹੀਂ ਛੱਡਦੇ, ਆਹ ਸਾਨੂੰ ਅੱਜ ਸਮਝ ਆਈ ਹੈ। ਜਿਉਂਦੇ ਰਹੋ, ਜਿਉਂਦੇ ਵਸਦੇ ਰਹੋ ਪੁੱਤ। ਮੈਂ ਪਹਿਲਾਂ ਕਹਿੰਦਾ ਸੀ ਮੇਰੇ ਜਵਾਈਆਂ ਵਰਗਾ ਕੋਈ ਜੋਈ ਲੱਭਣਾ ਹੀ ਨਹੀਂਗਾ। ਤੁਸੀਂ ਜ਼ਿਆਦਾ ਸਿਫਤ ਨਾ ਕਰੋ ਇਹਨਾਂ ਦੀ, ਇਹ ਨਾ ਹੋਣ ਕਿਤੇ ਪੁੱਤਾਂ ਤੋਂ ਫਿਰ ਜਵਾਈ ਬਣ ਜਾਣ। ਤੂੰ ਨਾ ਬਣਾ ਦੀ, ਚੱਲ ਚੱਲੀਏ ਮਿਲ ਬਾਪੂ ਨੂੰ। ਚੰਗਾ ਮਾਤਾ ਜੀ, ਜਿਉਂਦੇ ਰਹੋ, ਜਿਉਂਦੇ ਰਹੋ ਜੀ। ਚੰਗਾ ਬਾਪੂ, ਜਿਉਂਦੇ ਰਹੋ, ਜਿਉਂਦੇ ਰਹੋ ਪੁੱਤ, ਜਿਉਂਦੇ ਰਹੋ। ਆ ਜਾ ਹੁਣ, ਓਏ ਆ ਜਾ, ਤੈਨੂੰ ਬੜਾ ਤੰਗ ਕੀਤਾ ਸੀ। ਚੰਗਾ ਕੁੜੀਏ, ਇਹਨੇ ਸਾਡੀਆਂ ਅੱਖਾਂ ਖੋਲੀਆਂ ਹੀ ਆ। ਲੈ ਕੁੜੀਏ, ਸਾਨੂੰ ਮਿਲ ਲਾ ਹੁਣ, ਇਹ ਤਾਂ ਸਾਡੀ ਧੀਆਂ ਵਰਗੀ ਆ, ਖੁਸ਼ ਰਹਿਣਾ। ਆ ਗੁੱਸਾ ਨਾ ਰੱਖਿਆ ਕਰ ਦਿਲ 'ਚ ਕੋਈ, ਆ ਜਾ ਹੁਣ।